चढ़दी कला दे नाल अंदोलन दे विच जांदे आ, पर अज सानू उसे अंदोलन दे विचों कुछ शहीद करवा करवाने पै रहे नौजवान उन्हां दी अरदास दे विच शामिल होना पै। किसान भरा ने जिहड़े हक मंग रहे हैं तो उन्होंने बनते हक क्यों नहीं दिते जाते, बार बार एक सिखा भी टारगेट बनाया जा रहा है जी। जो ये घटना वापरती लखीमपुर खीरी के जोड़े सियासी लोग उत्थे जाते हैं उन्होंने भी जान नहीं दिता जाता, उन्होंने हिरासत के पुलिस लै लेंदी है। तो इधरों हरजीत गरेवाल बयान देंगे ने भी वो कहें जदों लोगों यह भड़का जाते हैं तो इन्हों हिरासत लेना नहीं है, पर एक पासे उस टाइम खट्टर का बयान आता जी, खट्टर साहब कह देंगे लठ चक लो, फिर उन्होंने हिरासत नहीं लिया जाता। तो एडे पागल तो नहीं हो सकते जिहड़ा कोई बंदे दे कोई हत्थ कट दे, कोई एडा निर्दयी नहीं हो सकता है, क्योंकि 6 साल हो गए, 7 साल हो गए, होने वाले हो गए 6 साल, सानू किसी भी जत्थे जिहड़ा है कि सरकार ने अज तक न्याय नहीं करके दिता। हो सके उस टाइम पर जिहड़ा गुरु साहब किस तो सेवा लैंदा है। हरजीत गरेवाल कह रहे हैं भी निहंग सिंह ने हुण फांसी लगा दिओ, तो दूजी गल उन्हें भी कही है भी श्री गुरु ग्रंथ साहब के सरूप सड़कों पर ले जाने की लोड़ सी। बेईमान हो जाए तो लख दे हो जाए, तो हो सके कख ते बेईमान हो सकता है। इस तरह का बेईमान बंदे जिहड़े हैगे ने सानू उन्हां दा ना ही पहला आस रखी है ना हुण रखनी है, इहदे विच आपां नूं आप फैसले लैने चाहीदे ने। लखीमपुर खीरी के शहीदों लिए अंतिम अरदास समागम श्री फतेहगढ़ साहब विखे हो रहा है, तो इस वेले साडे नाल बाबा जग्गी ने जिन्हों तुसी जानते हो किसानी अंदोलन के किस तरह जख्मी होंगे ने, फिर किस तरह इन्हां दे वल्लों दुश्मन नूं ललकारिया जाता है, वंगारिया जाता है। सो बाबा जग्गी जी ने वाहिगुरू जी का खालसा वाहिगुरू जी की फतह। किवें वेखदे हो जी अज जदों कदे आपां बहुत चढ़दी कला दे नाल अंदोलन दे विच जांदे आ, पर अज सानू उसे अंदोलन दे विचों कुछ शहीद करवा करवाने पै रहे नौजवान ते उन्हां दी अरदास दे विच शामिल होना पै रहा। देखो जी बीजेपी की सरकार आ जिहड़ी साडे अंदोलन नूं ढा लाउण तों उहदे 26 जनवरी तों ते 26 नवंबर तक दे जदों आपां नूं जिहड़ा दिल्ली नूं गए सी उहदे दी लगी हुई आ किसानी मोर्चे नूं ढा लाउण दी जिहड़ी इहनां दी सियासतां ने, जिवें यूपी दे विच लखीमपुर खेड़ी खीरी दे विच जिहड़ी घटना वरती है साडे किसान भरावां ते, तां होर भी जिहड़े होर भी धर्मां दे हो सकदे ने जिहते गड्डियां चाड़ियां, बहुत निंदन योग गल कीती गई है, क्योंकि अपने शांतमई तरीके दे जिहड़े किसान भरा ने जिहड़े हक मंग रहे हैं तो उन्होंने बनते हक क्यों नहीं दिते जाते, बार बार एक सिखा भी टारगेट बनाया जा रहा है जी। तो जो ये घटना वापरती लखीमपुर खीरी के जोड़े सियासी लोग उत्थे जाते हैं उन्होंने भी जान नहीं दिता जाता, उन्होंने हिरासत के पुलिस लै लेंदी है। तो इधरों हरजीत गरेवाल बयान देंगे ने भी वो कहें जदों लोगों यह भड़का जाते हैं तो इन्हों हिरासत लेना नहीं है, पर एक पासे उस टाइम खट्टर का बयान आता जी, खट्टर साहब कह देंगे लठ चक लो, फिर उन्होंने हिरासत नहीं लिया जाता। यही तो घट गिणतियां करके जिमें कहते भी घट गिणतियां ने बतीरे इस तरह की सरकार अपना रही है, क्योंकि जिहड़ियां अज गल्लां मैं थोड़े इंटरनेट के जरिए कुछ मैं अपने मित्र संगी ने जिहड़े कोई नाम अभ्यास वाले ने उन्होंने मैं गल्लां कहते अज तो मैं 5-4 साल पहला गल्लां जिहड़ियां मैं करदा हुंदा अज घटना वरत रही ने, क्योंकि वह दिरस अज वरत रहा है। असीं गुरु साहिब की कृपा नाल अज तो 5-4 साल पहला कितने एक गुरु साहिब गुरु तेग बहादुर के स्थान पर गल्लां करते हुंदे सी, वह समां मैं अज देख रहा हैं, क्योंकि अज का समा नहीं, इस तो 5-4 साल पहला तो जिहड़ा अपने समय के देख रहे हैं, जिमें पिछे गुरु ग्रंथ साहिब दीआं बेअदबियां हुई ने, जिमें 26 की धरती के सरबत्त खालसे होए ने, बुढ़ा जोड़ होए ने, हर थान पर सियुपड़न की उदो कोशिश की आ, अपने कम्मा कारां दे मजदूरी के कम्मकार करदे भी उत्थे पहुँचे ने। जिहड़ी बीजेपी की सरकार है जिमें जिहड़ी BSF जिहड़ी फोर्स लाई जांदी है सानू 50 किलोमीटर तक की, पर मैं इन्नी गल पुछनी चाहुंदा, पर जदों गुरु ग्रंथ साहिब बुरज जवाहर सिंह वाले च जदों घटना वरती है, जदों कहिंदे ने कंधां ते परचे लाए जांदे ने गुरु घर दी कंध ते परचे लाए जांदे ने वी असीं गुरु ग्रंथ साहिब महाराज नूं लैके चक्कांगे तुहाडे गुरु नूं असीं, पर मैं कहना जिहड़ी BSF फोर्स है जिहड़ी, पर उस टाइम ते जिहड़े मौके दा मुख्यमंत्री सी, पर उदों क्यों ना लाई गई, तो सानू उस BFS की जिहड़ी कोई फोर्स आ सानू इन्हां दी की जरूरत लोड़ पैंदी है, पर आने वाले समय के साडे जिहड़े मोर्चे नूं भी ढा लाउण दीआं कोशिशां ने, ते बाकी जिहड़े कोई अपने जिवें असीं कोई अपने कौम दे दर्दां दे लई तां सिख प्रति जिहड़ियां मंगां ने जिहड़ियां जां किसानी संघर्ष दे विच जिहड़े शहीद होए ने भरा साडे जिहड़े, जेकर असीं इह गल्लां नूं रखदे आं तां उहनां दे वार वार सिखां नूं टारगेट इस लई कीता जांदा वी अपणीआं मंगां नूं साडे मूहरे किसी मंच ते किसी विषय ते किसी जिहड़े मतलब भी मैं अज कोई प्रोग्राम किया गया अखंड पाठ साहब प्रकाश साहब भी इसे मौके ने अपना जो अपनी आवाज़ न ठा सकन दबाने की कोशिश की जा रही है।
ਇਹ ਜਿਹੜੀ ਸਿੰਘੂ ਬਾਰਡਰ ਦੇ ਉੱਤੇ ਬੀਤੇ ਸਮੇਂ ਦੌਰਾਨ ਘਟਨਾ ਵਾਪਰੀ ਹੈ, ਨਿਹੰਗ ਸਿੰਘਾਂ ਦੇ ਵੱਲੋਂ ਬੇਅਦਬੀ ਕਰਨ ਦਾ ਜਿਹੜਾ ਮੁਲਜ਼ਮ ਹੈ ਜਿਹਨੂੰ ਦੋਸ਼ੀ ਦੱਸਿਆ ਜਾ ਰਿਹਾ ਹੈ ਅਤੇ ਉਹਨੂੰ ਝਟਕਾ ਦਿੱਤਾ ਜਾਂਦਾ, ਉਹਨੂੰ ਕਿਵੇਂ ਵੇਖਦੇ ਹੋ? ਉਹਨੇ ਤਾਂ ਦੇਖੀ ਵੀਰ ਜੀ ਇਹੀ ਹੋ ਸਕਦਾ ਜਿੰਨੀ ਕਿ ਮੇਰੀ ਆਪਣੀ ਭਾਵਨਾ, ਬਾਕੀ ਚਲੋ ਉਹਨਾਂ ਨੇ ਜੋ ਕੁਝ ਦੇਖਿਆ ਮੌਕੇ 'ਤੇ, ਕੋਈ ਘਟਨਾ ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਜਾਂ ਰੁਮਾਲਿਆਂ ਨੂੰ ਕੋਈ ਹੱਥ ਪਾਉਂਦਾ ਵੇਖਿਆ ਹੋਣਾ ਤਾਂ ਐਡੇ ਪਾਗਲ ਤਾਂ ਨਹੀਂ ਹੋ ਸਕਦੇ ਜਿਹੜਾ ਕੋਈ ਬੰਦੇ ਦੇ ਕੋਈ ਹੱਥ ਕੱਟਦੇ, ਕੋਈ ਐਡਾ ਨਿਰਦਈ ਨਹੀਂ ਹੋ ਸਕਦਾ ਹੈਗਾ ਗੁਰੂ ਦਾ ਸਿੱਖ ਜਿਹੜਾ ਬੰਦੇ ਦੇ ਜੇ ਕੋਈ ਕੁਛ ਘਟਨਾ ਵਰਤਾਉਂਦਾ ਹੋਊਗਾ ਜਾਂ ਕੋਈ ਹੱਥ ਪਾਇਆ ਹੋਊ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ, ਤਾਂ ਉਹਨਾਂ ਨੇ ਜਿਹੜਾ ਇਹ ਹੋ ਸਕੇ ਜਿਹੜਾ ਸਟੈਂਡ ਲੈਣਾ ਪੈ ਗਿਆ ਉਹਨਾਂ ਨੂੰ, ਕਿਉਂਕਿ 6 ਸਾਲ ਹੋ ਗਏ, 7 ਸਾਲ ਹੋ ਗਏ, ਹੋਣ ਵਾਲੇ ਹੋ ਗਏ 6 ਸਾਲ, ਸਾਨੂੰ ਕਿਸੇ ਵੀ ਜੱਥੇ ਜਿਹੜਾ ਹੈਗਾ ਕਿ ਸਰਕਾਰਾਂ ਨੇ ਅੱਜ ਤੱਕ ਨਿਆਂ ਨਹੀਂ ਕਰਕੇ ਦਿੱਤਾ। ਹੋ ਸਕੇ ਉਸ ਟਾਈਮ 'ਤੇ ਜਿਹੜਾ ਗੁਰੂ ਸਾਹਿਬ ਕਿਸ ਤੋਂ ਸੇਵਾ ਲੈਂਦਾ, ਪਰ ਇੰਨੀ ਕੁ ਮੇਰੀ ਬੇਨਤੀ ਕਹਿਣਾ, ਕਿਉਂਕਿ ਮੈਥੋਂ ਸਾਰੇ ਸਿਆਣੇ ਨੇ, ਜਥੇਬੰਦੀਆਂ ਸਿਆਣੀਆਂ, ਅਤੇ ਹੋਰ ਮੈਂ ਕੋਈ ਅਨਪੜ੍ਹ ਹੈ, ਮੈਨੂੰ ਕੁਛ ਆਉਂਦਾ ਨਹੀਂ ਗਾ, ਜਿੰਨੇ ਕੁ ਮਹਾਰਾਜ ਮੈਨੂੰ ਲਫ਼ਜ਼ ਬਖਸ਼ਦਾ ਮੈਂ ਉਨੇ ਕੁ ਬੋਲਦਾ, ਪਰ ਅੱਗੇ ਤੋਂ ਵੀ ਜੇ ਕੋਈ ਘਟਨਾ ਕਿਤੇ ਵਰਤਾਉਂਦਾ ਗਾ ਜਾਂ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਆਉਂਦਾ ਬੰਦਾ, ਘੱਟੋ ਘੱਟ ਉਸ ਟਾਈਮ 'ਤੇ ਉਹਨੂੰ ਫੜ ਕੇ ਉਹਦੇ ਬਿਆਨ ਰਿਕਾਰਡ ਕੀਤੇ ਜਾਣ, ਉਹਦੇ ਜਿਹੜੇ ਵੀ ਕਿਹੜੇ ਬੰਦਿਆਂ ਨੇ ਭੇਜਿਆ ਗਿਆ, ਕਿਹਦੀ ਸਿਆਸਤ ਆ, ਉਹ ਬਿਆਨ ਲੈ ਕੇ ਬਾਅਦ 'ਚ ਜੇ ਉਹ ਪੁਲਿਸ ਨੂੰ ਜੇ ਉਹ ਬੰਦੇ ਨੂੰ ਫੜਾਈਏ ਤਾਂ ਸਾਡਾ ਨਿਆਂ ਨਹੀਂ ਕੀਤਾ, ਪਹਿਲਾਂ ਉਸ ਦੀ ਸਪੀਚ ਜਿਹੜੀ ਹੈਗੀ ਹੈ ਉਹਦੇ ਜਿਹੜੇ ਰਿਕਾਰਡ ਆਵਾਜ਼ ਲੈਤੀ ਜਾਵੇ, ਉਹਦੀਆਂ ਗੱਲਾਂ ਨੂੰ ਵੀਡੀਓ ਬਣਾਈ ਜਾਵੇ ਜਾਂ ਰਿਕਾਰਡ ਕੀਤੀ ਜਾਵੇ, ਜਿਹਦੇ ਵਿੱਚ ਅਸੀਂ ਸਰਕਾਰਾਂ ਮੂਹਰੇ ਉਹ ਪੱਖ ਰੱਖ ਕੇ ਉਹਨਾਂ ਨੂੰ ਸਬੂਤ ਦੇ ਸਕੀਏ, ਤਾਂ ਗੱਡੀ ਚਾੜਨਾ ਜੇਕਰ ਸਾਨੂੰ ਨਿਆਂ ਸਰਕਾਰ ਨਹੀਂ ਦਿੰਦੀ, ਪਰ ਇਹ ਨਿਆਂ ਸਾਨੂੰ ਆਪ ਲੈਣੇ ਪੈਣਗੇ। ਪਰ ਉਹਦੇ ਵਿੱਚ ਇੰਨੀ ਕੁ ਬੇਨਤੀ ਹੈ, ਜਿਹੜਾ ਬੰਦਾ ਵੀ ਇਸ ਤਰ੍ਹਾਂ ਦੀ ਘਟਨਾਵਾਂ ਕਿਤੇ ਵਰਤਾਉਂਦਾ ਜਾਂ ਕਿਤੇ ਵੀ ਲਾ ਲਓ, ਜਾਂ ਅਨੰਦਪੁਰ ਸਾਹਿਬ ਸਰਕਟ ਛਿੱਟ ਗਿਆ ਜਾਂ ਪਿੱਛੇ ਹੋਰ ਕੋਈ ਘਟਨਾਵਾਂ ਵਰਤਾ ਰਿਹਾ ਹੈ, ਪਰ ਉਹਦੀ ਰਿਕਾਰਡਿੰਗ ਹੋਣੀ, ਉਹਦਾ ਸਬੂਤ ਸਾਡੇ ਕੋਲ, ਸਿੱਖਾਂ ਕੋਲ ਹੋਣਾ ਜ਼ਰੂਰੀ ਹੈ। ਜੇਕਰ ਇਸੇ ਤਰ੍ਹਾਂ ਦਾ ਸਾਨੂੰ ਕਿਤੇ ਲੱਭਦਾ, ਉਹਨੂੰ ਗੱਡੀ ਚੜਾ ਦੇਣਾ ਵੀ ਬਣਦਾ, ਹੱਕ ਬਣਦਾ ਜਿਹੜਾ, ਮਤਲਬ ਕਿ ਗੱਡੀ ਚੜਾਉਣ ਤੋਂ ਪਹਿਲਾਂ ਉਹਦੇ ਸਬੂਤ ਰੱਖ ਲਏ ਜਾਣ, ਸਬੂਤ ਜ਼ਰੂਰੀ ਨੇ ਜੀ, ਕਿਉਂਕਿ ਅਸੀਂ ਸਰਕਾਰਾਂ ਸਾਨੂੰ ਕਹਿੰਦੀਆਂ ਨੇ ਵੀ ਅੱਤਵਾਦੀ ਤੋਂ ਪਹਿਲੀ ਐਲਾਨ ਦਿੱਤਾ ਜਾਂਦਾ, ਘੱਟੋ ਘੱਟ ਉਹ ਬੰਦੇ ਦੀ ਵੀਡੀਓ ਬਣਾਈ ਜਾਵੇ, ਉਹਨੂੰ ਪੁੱਛਦੱਸ ਕੀਤੀ ਜਾਵੇ, ਉਹਦੀ ਰਿਕਾਰਡ ਹੋਣੀ ਆਵਾਜ਼ ਵੀਡੀਓ ਬਣਾਈ ਜਾ ਸਕਦੀ ਹੈ, ਉਹਨੂੰ ਫੜ ਕੇ ਆਪਣੀ ਰਿਆਸਤ 'ਚ ਪੁਲਿਸ ਤੋਂ ਜਾਣ ਤੋਂ ਪਹਿਲਾਂ ਆਪਣੀ ਰਿਆਸਤ 'ਚ ਲੈ ਲਏ, ਕੋਈ ਜਥੇਬੰਦੀ ਆ, ਕੋਈ ਲੋਕਲ ਹੈ ਜਾਂ ਕਿਤੇ ਵੀ ਗ੍ਰੰਥੀ ਸਾਹਿਬਾਨ ਨੇ ਕਿਤੇ ਵੀ ਐਸੀ ਘਟਨਾ ਵਰਤਾਉਂਦਾ, ਉਹਨੂੰ ਕਮਰੇ ਵਿੱਚ ਜਾਂ ਕਿਤੇ ਨਾ ਕਿਤੇ ਫੜ ਕੇ ਉਹਦੀ ਵੀਡੀਓ ਬਣਾਈ ਜਾਵੇ, ਕਿਹੜੇ ਬੰਦਿਆਂ ਨੇ ਤੋਰਿਆ, ਕਿੱਥੋਂ ਸਿਆਸਤ ਘੜੀ ਜਾਂਦੀ ਹੈ, ਕਿਹਨੇ ਇਹਨੂੰ ਤੋਰਿਆ ਗਿਆ, ਕੀ ਲਾਲਚ ਦਿੱਤਾ ਗਿਆ, ਉਹਦੀ ਵੀਡੀਓ ਰਿਕਾਰਡਿੰਗ ਉਹਦੀ ਹੋਣੀ ਜ਼ਰੂਰੀ ਹੈ, ਤਾਂ ਕਿਉਂਕਿ ਅਸੀਂ ਜਿਹੜੀ ਕੋਈ ਸਰਕਾਰ ਕਿਤੇ ਸਾਨੂੰ ਅੱਤਵਾਦੀ ਐਲਾਨ ਦਿੰਦੀ ਹੈ, ਅਸੀਂ ਉਹਨੂੰ ਮੂਹਰੇ ਰੱਖ ਕੇ ਸਬੂਤ ਦੇ ਜ਼ਰੀਏ ਨਾਲ ਅਸੀਂ ਗੱਲਬਾਤ ਜਿਹੜੀ ਆਪਣੀ ਕੌਮ ਨੂੰ ਉੱਚਾ ਰੱਖਣ ਦੀ ਸਮਰੱਥਾ ਰੱਖੀਏ ਜੀ। ਹਰਜੀਤ ਗਰੇਵਾਲ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੂੰ ਹੁਣ ਫਾਂਸੀ ਲਗਾ ਦਿਓ, ਅਤੇ ਦੂਜੀ ਗੱਲ ਉਹਨੇ ਇਹ ਵੀ ਕਹੀ ਹੈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੜਕਾਂ 'ਤੇ ਲਿਜਾਣ ਦੀ ਕੀ ਲੋੜ ਸੀ? ਦੇਖੋ ਜੀ, ਇਹ ਨਿਹੰਗ ਸਿੰਘ ਚੱਕਰਵਰਤੀ ਹੈ, ਦੇਖੋ ਜੰਗਲਾਂ 'ਚ ਪਹਿਲਾਂ ਤੋਂ ਹੀ ਰਹਿੰਦੇ ਆਏ ਨੇ, ਇਹ ਸਾਡੇ ਕਿਸਾਨ ਭਰਾਵਾਂ ਦੇ ਨਾਲ ਜਿਹੜੇ ਡਟ ਕੇ ਖੜ੍ਹੇ ਨੇ ਉਹਦੇ ਤੋਂ ਹੀ। ਜੇ ਮੰਨ ਲਓ ਅਸੀਂ ਵੀ, ਮੰਨ ਲਓ ਜਾਂ ਕਿਸੇ ਨੇ ਐਸੋ ਆਰਾਮ ਮੈਨੂੰ, ਮੰਨ ਲਾ ਸੰਗਤ ਨੇ ਹੁਣ ਸਾਰਾ ਘਰ ਮਕਾਨ ਬਣਾ ਕੇ ਦਿੱਤਾ, ਬਈ ਮੇਰੇ ਵੀ ਮਨ ਦੇ ਵਿੱਚ ਖਿਆਲ, ਮੈਂ ਜੇ ਥੋਪੜਿਆ ਮੇਰੇ ਕਿਸਾਨ ਭਰਾਵਾਂ ਦੇ ਲਈ ਦਰਦ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇਕਰ ਬੰਦਾ ਐਸੋ ਆਰਾਮ ਕਰਨ ਦੇ ਲਈ ਤਾਂ ਘਰ 'ਚੋਂ ਬੇਸ਼ੱਕ ਬਾਹਰ ਨਾ ਨਿਕਲੇ, ਤਾਂ ਇੱਥੇ ਚੱਲ ਕੇ ਆਇਆ, ਕੋਈ ਸਟੈਂਡ ਲੈਂਦਾ ਹੈ, ਤੜਕੇ ਸਨੇਹਾਂ ਤੋਂ ਉੱਠ ਕੇ ਚੱਲੇ ਹਾਂ, 3-4 ਵਜੇ ਦੇ ਚੱਲੇ ਹੋਏ ਹਾਂ ਜਿਹੜੇ ਇੱਥੇ ਉੱਪਣੇ ਆ। ਜੇਕਰ ਕਿਸੇ ਕੋ ਅੰਦਰ ਦਰਦ ਹੈ ਤਾਂ ਹੀ ਆਇਆ ਨਾ, ਕੋਈ ਐਸੋ ਆਰਾਮ ਕਰ ਸਕਦਾ ਜਿਵੇਂ ਇਹ ਗਰੇਵਾਲ ਨੇ ਕਿਹਾ ਗਾ, ਇਸ ਤਰ੍ਹਾਂ ਜਿਹੜੀ ਘਟਨਾ ਵੀ ਉਹਨਾਂ ਨੂੰ ਫਾਂਸੀ ਲੱਗਣੀ ਚਾਹੀਦੀ ਹੈ। ਜਿਹੜੇ ਦੋਗਲੇ ਬੰਦੇ ਨੇ ਤਾਂ ਉਹ ਤੋਂ ਪਹਿਲਾਂ ਤੋਂ ਸਾਡੇ ਕਿਸਾਨ ਭਰਾਵਾਂ ਤੋਂ, ਅੱਜ ਤਾਂ ਇਹ ਘਟਨਾ ਅੱਜ ਵਰਤੀ ਹੈ, ਤਾਂ ਉਸ ਦਿਨ ਤੋਂ ਹੀ ਕਹਿ ਰਹੇ ਨੇ ਕਿਸਾਨ ਭਰਾਵਾਂ ਦੇ ਹੱਕ 'ਚ ਉਹ ਵਰਤੀ ਨਹੀਂ ਰਹੇ, ਕੋਈ ਨਾ ਮੁੱਖ ਮੰਤਰੀ ਨਾਲ ਬਹਿੰਦੇ ਨੇ, ਸਾਡੇ ਕਿਸਾਨ ਭਰਾਵਾਂ ਦੇ ਹੱਕ 'ਚ ਜਿਹੜੀ ਆਵਾਜ਼ ਕਹਿੰਦੇ ਨੇ ਵੀ ਅਸੀਂ ਗੱਲ ਕਰਨਾ ਚਾਹੁੰਦੀ ਹੈ, ਸਰਕਾਰ ਇਹ ਚਾਹੁੰਦੀ ਹੈ, ਆਵਾਜ਼ ਚਾਹੁੰਦੀ ਹੈ, ਸਿਰਫ ਗੱਲਾਂ ਹੀ ਨੇ, ਤਾਂ ਜਿਹੜਾ ਨਿਆਂ ਕਰਕੇ ਨਹੀਂ ਦਿੱਤਾ ਆਪਦਾ ਬੰਦੇ, ਭਾਵੇਂ ਆਪਣੇ ਪੰਜਾਬ ਦਾ ਬੰਦਾ ਸੀ, ਪਰ ਸਾਡੇ ਕਿਸਾਨ ਭਰਾਵਾਂ ਨੂੰ ਨਿਆਂ ਕਰਨ ਦੇ ਵਿੱਚ ਉਹਨਾਂ ਦਾ ਕੋਈ ਸ਼ਮੂਲੀਅਤ ਚੰਗੀ ਮੈਨੂੰ ਲੱਗਦੀ ਹੈਗੀ। ਗਰੇਵਾਲ ਨੇ ਇਹਦੇ ਬਾਰੇ ਤਾਂ ਕਹਿਤਾ ਫਾਂਸੀ ਲੱਗਣੀ ਚਾਹੀਦੀ ਆ, ਪਰ ਗਰੇਵਾਲ ਨੂੰ ਉਹ ਨਹੀਂ ਦਿਖਿਆ ਜਦੋਂ ਲਖੀਮਪੁਰ ਦੇ ਵਿੱਚ ਜੀ ਗੱਡੀ ਚਾੜ ਦਿੱਤੇ ਜਾਂਦੇ ਆ, ਅਤੇ ਗਰੇਵਾਲ ਸਾਹਿਬ ਨੇ ਉਦੋਂ ਤਾਂ ਕਿਹਾ ਨਹੀਂ ਵੀ ਹਾਂ ਇਹ ਮੰਤਰੀ ਦੇ ਪੁੱਤ ਨੂੰ ਵੀ ਚੜਾ ਦਿਓ ਗੱਡੀ ਜੀ, ਜੇ ਫਾਂਸੀ ਦੇ ਦਿਓ। ਦੇਖੋ ਜੀ, ਜਿਹੜਾ ਕੋਈ ਬਕਾਊ ਮਾਲ ਹੋ ਜਾਂਦਾ ਨਾ ਕਿਸੇ ਚੀਜ਼ 'ਤੇ, ਇੱਥੇ ਜਿਵੇਂ ਪਿੱਛੇ ਦੇ ਸਾਰੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਨੇ, ਕੋਈ ਨਾ ਕੋਈ ਜੇ ਜ਼ਮੀਰ ਵਿਕ ਜੇ ਤਾਂ ਇੱਕ, ਜਿਵੇਂ ਕਿਸੇ ਨੇ ਕਿਹਾ ਸੀ ਕਿ ਆਟੋ ਦੇ ਵਿੱਚੋਂ 1 ਲੱਖ ਰੁਪਇਆ ਕਿਸੇ ਪਰਸ ਦਾ ਵਿੱਚ ਰਹਿ ਗਿਆ ਵੀਰ ਦਾ ਕਿਸੇ ਦਾ, ਤਾਂ ਆਟੋ ਵਾਲੇ ਨੇ ਮਤਲਬ ਲਾ ਲਾ ਵੀ ਉਹ 1 ਲੱਖ ਰੁਪਇਆ ਉਹਦੇ ਘਰ ਤੱਕ ਪਹੁੰਚਦਾ ਕੀਤਾ, ਤਾਂ ਇੱਕ ਦਿਨ ਜਦੋਂ ਰੇਹੜੀ ਤੋਂ ਕੋਈ ਚੀਜ਼ ਜਾਂ ਕਿਸੇ ਹੋਰ ਦੁਕਾਨ ਤੋਂ ਪਾ ਸਮਝਣੀ ਹੈ ਵੀ ਉਹ ਕਿਸੇ ਰੇਹੜੀ ਤੋਂ ਕਿਸੇ ਦੁਕਾਨ ਤੋਂ ਕੋਈ ਚੀਜ਼ ਖਰੀਦਣ ਲੱਗਦਾ, ਤਾਂ ਉੱਥੇ ਕੋਈ ਆਲੂ ਕਹਿ ਲਓ ਜਾਂ ਸਬਜ਼ੀਆਂ, ਪਿੱਛੇ ਪੁਲਿਸ ਵਾਲਿਆਂ ਦੀਆਂ ਘਟਨਾਵਾਂ ਦੇਖੀ ਨੇ, ਤਾਂ ਉਹ ਸਬਜ਼ੀ ਜਾਂ ਕੋਈ ਹੋਰ ਚੀਜ਼ ਚੱਕ ਕੇ ਲਿਫਾਫੇ 'ਚ ਗੱਡੀ 'ਚ ਧਰਦੇ ਨੇ ਲੋਕਡਾਊਨ ਦੇ ਦੌਰਾਨ। ਪਰ ਐਸੀਆਂ ਚੀਜ਼ਾਂ ਬੰਦਾ ਇੱਕ ਬੇਈਮਾਨ ਹੋ ਜਾਵੇ ਤਾਂ
इस तरह का बेईमान बंदे जिहड़े हैगे ने उह सानूं उहनां दा ना ही पहलां आस रखी है ना हुण रखनी है। इहदे विच आपां नूं आप फैसले लैणे चाहीदे ने, रिकॉर्डिंग आवाज़ चाहीदी है। जे कोई बेअदबी करदा है तां इक छोटी जिही मैं बेनती तुहाडे इंटरनैट दे जरिए रखदा है, जिवें पिछे जदीप सिद्धू वीर ने सिंघू बार्डर ते इक बापू ने हो सके उहदा कोई शराब पाणी दा सेवन कीता होवे ਉੱਥੇ ਕੋ ਜਿਹੜਾ ਹੈਗਾ ਜਾਤੀ ਸ਼ਬਦ ਵਰਤਦਾ, ਮੇਰੀ ਬੇਨਤੀ ਹੱਥ ਬੰਨ ਕੇ ਸਾਰੇ ਹੀ ਜਿਹੜੇ ਨਗਰਾਂ 'ਚ ਵਸਦੀਆਂ ਸੰਗਤਾਂ ਨੂੰ ਵੀ ਐਸੀਆਂ ਜਿਹੜਾ ਅਸੀਂ ਵੀ ਇੱਕ ਮੈਂ ਵੀ ਮਜ਼ਦੂਰ ਪਰਿਵਾਰ ਤੋਂ ਹੈਗਾ ਗਾ, ਮੈਂ ਕਿਸਾਨ ਭਰਾ ਮਨ ਉਹਦੇ ਤੋਂ ਹੀ 26 ਨਵੰਬਰ ਤੋਂ ਲੈ ਕੇ 26 ਜਨਵਰੀ ਤੱਕ ਹੁਣ ਤੱਕ ਵੀ ਤੁਹਾਡੇ ਨਾਲ ਵਿਚਰਦਾ ਆ ਰਿਹਾ। ਅੱਗੇ ਤੋਂ ਵੀ ਜੇ ਸਾਨੂੰ ਕੋਈ ਕੌਲ ਸੱਦਾ ਦੇਣਗੇ ਭਰਾਵਾਂ ਨਾਲ ਨੌਜਵਾਨੀ ਨਾਲ ਸਾਰਿਆਂ ਨਾਲ ਖੜੇ ਹਾਂ, ਪਰ ਜਾਤੀ ਸ਼ਬਦ ਨਾ ਕਿਤੇ ਵਰਤਿਆ ਜਾਵੇ ਕਿਉਂਕਿ ਉਹ ਐਡਾ ਵੱਡਾ ਟੈਕ ਲੱਗਿਆ। ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ ਜੇ ਹੁਣ ਮੰਨ ਲਾ ਵੀ ਇੱਕ ਸ਼ਰਾਬੀ ਬੰਦੇ ਨੂੰ ਮਿਲਣਾ ਹੁੰਦਾ ਹੈ, ਸ਼ਰਾਬੀ ਬੰਦਾ ਮੂਹਰੇ ਬੈਠਾ ਆਪਾਂ ਕਿਸੇ ਨੂੰ ਮਿਲੇ, ਸਾਨੂੰ ਕੀ ਪਤਾ ਉਹਦੇ ਅੰਦਰ ਦੇ ਵਿਚਾਰ ਕੀ ਨੇ। ਪਰ ਉੱਥੇ ਬਾਈ ਦੀਪ ਨੇ ਇੰਨਾ ਕੁ ਜ਼ਰੂਰ ਹੈ, ਇਹ ਤੋਂ ਸਵਾਲ ਜਿਹੜੇ ਬਣਦੇ ਉਹਨੂੰ ਬਾਪੂ ਨੂੰ ਨਹੀਂ ਕਹੇ ਗਏ ਤਾਂ ਉਹ ਪੁੱਛੇ ਨਹੀਂ ਵੀ ਇਹ ਗੱਲ ਕਿਉਂ ਕੀਤੀ ਗਈ, ਤੁਸੀਂ ਜਾਤੀ ਪ੍ਰਤੀ ਜਿਹੜਾ ਸ਼ਬਦ ਕਿਉਂ ਰੱਖੇ ਨੇ। ਪਰ ਇੰਨੀ ਕੁ ਗੱਲ ਕਹਿਣਾ ਵੀ ਸਾਡੇ ਕਿਸਾਨ ਭਰਾ ਵੀ ਨੇ ਜਾਂ ਕਿਸੇ ਦੀ ਕੋਈ ਸ਼ਰਾਬ ਪਾਣੀ ਸੇਵਨ ਵਿੱਚ ਜਿਹੜੀ ਇਹ ਗੱਲ ਕੀਤੀ ਗਈ ਹੈ, ਇਹਨੂੰ ਗਾਹਾਂ ਤੋਂ ਇਹਦੀ ਮਾਫੀ ਵੀ ਮੰਗਣੀ ਚਾਹੀਦੀ ਹੈ ਤਾਂ ਕਹਿ ਦੇਣਾ ਚਾਹੀਦਾ ਵੀ ਕੋਈ ਗਲਤੀ ਹੋ ਗਈ ਤਾਂ ਜਾਤੀ ਸ਼ਬਦ ਨਾ ਵਰਤਿਆ ਜਾਵੇ। ਜਿਹੜਾ ਕਿਸਾਨ ਆਗੂਆਂ ਦੇ ਸਟੈਂਡ ਨੂੰ ਕਿਵੇਂ ਵੇਖਦੇ, ਜਿਵੇਂ ਉਹਨਾਂ ਨੇ ਇੱਕਦਮ ਕਹਿ ਤਿਆ ਵੀ ਸਾਡਾ ਨਿਹੰਗਾਂ ਨਾਲ ਕੋਈ ਸੰਬੰਧ ਨਹੀਂ, ਪਹਿਲਾਂ ਇਹਨਾਂ ਨੂੰ ਬਥੇਰੀ ਵਾਰ ਕਹਿ ਤਾ ਵੀ ਇੱਥੋਂ ਤੁਰ ਜਾਓ ਵੀ ਫਿਰ ਵੀ ਇਹ ਗਏ ਨਹੀਂ, ਉਸ ਸਟੈਂਡ ਨੂੰ ਕਿਵੇਂ ਵੇਖਦੇ? ਦੇਖੋ ਜੀ, ਮੈਂ ਸਾਡੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ, ਕਿਉਂਕਿ ਹੁਣ ਜਿਹੜਾ ਹੈਗਾ ਸਾਡੀ ਸੈਂਟਰ ਸਰਕਾਰ ਨਾਲ ਟੱਕਰ ਹੈ ਜਿਹੜੀ ਹੈਗੀ ਹੈ, ਤਾਂ ਹੋ ਸਕੇ ਜਿਹੜਾ ਉਹਦੇ ਜਿਹੜਾ ਸਿੰਘੂ ਬਾਰਡਰ 'ਤੇ ਲਾਠੀ ਚਾਰਜ ਹੋਇਆ 26 ਜਨਵਰੀ ਨੂੰ, ਹੋ ਸਕਦਾ ਜੇ ਨਾ ਨਿਹੰਗ ਸਿੰਘ ਭਰਾ ਨਾ ਹੁੰਦੇ ਹੋ ਸਕਿਆ ਸਾਡੇ 'ਤੇ, ਕਿਉਂਕਿ ਭੈ ਆ ਉਹਨਾਂ ਦਾ ਕੋ ਪੁਲਿਸ ਪ੍ਰਸ਼ਾਸਨ ਵਾਂਗੂ ਜਿਹੜਾ ਨਿਹੰਗ ਸਿੰਘਾਂ ਦਾ ਭੈ ਆ, ਹੋ ਸਕੇ ਸਾਡੇ ਮੋਰਚੇ ਨੂੰ ਉਦੀ ਖਦੇੜ ਦਿੰਦੇ। ਪਰ ਜਿੰਨਾ 'ਚ ਜੇ ਕਿਸੇ 'ਚ ਕੋਈ ਆਪਾਂ ਨੂੰ ਕਿਤੇ ਫਰਕ ਲੱਗੂ, ਆਪਾਂ ਹਜੇ ਕਿਸੇ ਨੂੰ ਕਿੰਤੂ ਪ੍ਰੰਤੂ ਨਾ ਕਰੋ, ਜਦੋਂ ਆਪਾਂ ਮੋਰਚਾ ਜਿੱਤ ਲਾਂਗੇ ਆਪਾਂ ਘਰ ਬਹਿ ਕੇ ਕਿਤੇ ਇੱਕ ਪਲੇਟਫਾਰਮ 'ਤੇ ਬਹਿ ਕੇ ਇਸ ਗੱਲ ਨੂੰ ਵਿਚਾਰ ਲਾਂਗੇ, ਕਿਸੇ 'ਤੇ ਵੀ ਕਿੰਤੂ ਪ੍ਰੰਤੂ ਨਾ ਕੀਤਾ ਜਾਵੇ। ਜਿਹੜਾ ਬਿਲਕੁਲ ਜੀ, ਅਸੀਂ ਬਾਬਾ ਜੱਗੀ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਵੀ ਹਲੇ ਉਹ ਸਮਾਂ ਨਹੀਂ ਹੈ ਵੀ ਕਿਸੇ ਦੇ ਉੱਤੇ ਆਪਾਂ ਉਂਗਲ ਉਠਾ ਦਈਏ ਜਾਂ ਕਿੰਤੂ ਪ੍ਰੰਤੂ ਕਰੀਏ, ਇਹਨਾਂ ਦੇ ਵੱਲੋਂ ਜਿਹੜੇ ਆਪਣੇ ਵਿਚਾਰ ਦਰਸ਼ਕਾਂ ਦੇ ਨਾਲ ਰੱਖੇ ਗਏ। ਸਤਨਾਮ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, ਪੰਜਾਬੀ ਲੋਕ ਚੈਨਲ, ਸ੍ਰੀ ਫਤਿਹਗੜ੍ਹ ਸਾਹਿਬ।